ਖਹਿਰਾਗਾਗਾ ਵਿਖੇ ਪੰਜਾਬ ਸਰਕਾਰ ਵੱਲੋਂ ਸਥਾਪਿਤ ਬਾਬਾ ਹੀਰਾ ਸਿੰਘ ਪਟਲ ਇੰਸਟੀਚਿਊਟ ਆਫ ਇੰਜੀਨੀਅਰਿੰਗ ਟੈਕਨੋਲੋਜੀ ਵਿਖੇ ਮੁਲਾਜ਼ਮਾਂ ਨੂੰ ਪਿਛਲੇ 36 ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ ਗਈ ਹੈ, ਜਿਸ ਤੋਂ ਦੁਖੀ ਹੋ ਕੇ ਇੱਕ ਕਲਰਕ ਨੇ ਕਾਲਜ 'ਚ ਫਾਲ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜ਼ਿਕਰਯੋਗ ਹੈ ਕਿ ਉਕਤ ਨੌਜਵਾਨ ਨੇ ਪਹਿਲਾਂ ਵੀ ਤਨਖਾਹ ਨਾ ਮਿਲਣ ਕਾਰਨ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪ੍ਰਸ਼ਾਸਨ ਜਾਂ ਵਿਭਾਗ ਨੇ ਉਸ ਸਮੇਂ ਵੀ ਵਾਪਰੀ ਘਟਨਾ ਤੋਂ ਕੋਈ ਵੀ ਸਖ਼ਤ ਨਹੀਂ ਲਿਆ, ਜਿਸ ਕਾਰਨ ਫਿਰ इस नौजवान वालों आर्थिक मंदी दे चलदे फाल लगा के खुद ही जीवन लीला समाप्त कर लिए। अदे मराई केड़ी सरकार नु पुकार नहीं लाई, तुसी इस गल दे सर गवाह हो सर। असी किदे पैरा मिंता तरले नहीं कीते सर, सानू 3 साल पहला कांग्रेस सरकार बेवकूफ बनांदी से रही सर, रज के साडे प्रिंसीपल नु कह कह के भी असी शिफ्ट करांगे सर, थोड़ी एडजस्टमेंट करांगे, साडे बच्चे शिफ्ट करते ओनू पहले लाभ सला के उच्च अधिकारियों ने सर उन्हां तों सैन करवा ले दवा दे ਵਿੱਚ ਲੈ ਕੇ ਸਰ। 3 ਸਾਲ ਹੋ ਗਏ ਸਾਨੂੰ ਉਹਨਾਂ ਦੇ ਲਾਰੇ ਸੁਣਦੇ ਹੋਏ ਸਰ। ਮੈਂ ਅੱਜ ਇਹ ਮੇਰੇ ਵੀਰ ਨੇ ਛੋਟੇ ਨੇ ਕੀਤੀ ਹੈ ਸਰ, ਮੈਨੂੰ ਭਾਖੜਾ ਤੋਂ ਮੋੜ ਕੇ ਲੈ ਕੇ ਆਏ ਸਰ। ਮੈਂ ਖੁਦ ਭਾਖੜਾ ਦੇ ਵਿੱਚ ਮਰਨ ਲਈ ਜਾ 3 ਵਾਰ ਕੋਸ਼ਿਸ਼ ਕਰ ਚੁੱਕੀ ਹੈ ਸਰ, ਇੱਥੇ ਅੱਜ ਇੱਕ ਮਰਿਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਰ ਹੋਰ ਵੀ ਲਾਸ਼ਾਂ ਤੁਹਾਨੂੰ ਮਿਲਣਗੀਆਂ। ਸਰ ਮੈਂ 2007 ਤੋਂ ਹੈ ਜੀ ਇੱਥੇ, ਜਿਹੜੀ ਵਾਪਰਾ ਜਿਹੜੀ ਵੀ ਤੁਸੀਂ ਵਰਡ ਕਹਿ ਰਹੇ ਹੋ ਸਰ, ਜਿਹੜੀ ਘਟੀ ਹੈ ਸਰ, ਇਹ ਕਿਉਂ ਘਟੀ ਹੈ? ਪਹਿਲਾਂ ਵੀ ਇਹਨੇ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਸਰ, ਛੋਟੇ ਛੋਟੇ ਬੱਚੇ ਰੂਲ ਕੇ ਸਾਰਿਆਂ ਦੇ ਰੂਲ ਰਹੇ ਨੇ ਸਰ, ਸਾਰਿਆਂ ਦੇ ਰੂਲ ਰਹੇ ਨੇ। ਪਤਾ ਨਹੀਂ ਸਰਕਾਰਾਂ ਕਿੱਥੇ ਸੁੱਤੀਆਂ, ਮੈਂ ਕਿੰਨਾ ਵੱਡਾ ਇਹ ਪ੍ਰੋਜੈਕਟ ਹੈ ਜਿਹੜਾ ਇਹਨਾਂ ਤੋਂ ਸਾਂਭਿਆ ਨਹੀਂ ਜਾ ਰਿਹਾ। 105 ਮੁਲਾਜ਼ਮ ਨਹੀਂ ਸਾਂਭੇ ਜਾ ਰਹੇ ਸਰ, 105 ਮੁਲਾਜ਼ਮ ਨਹੀਂ ਸਾਂਭੇ ਜਾ ਰਹੇ, ਹੋਰ ਕੀ ਸਾਂਭੂਗੇ ਇਹ? ਉਹ ਸਾਨੂੰ ਸਾਡਾ ਪ੍ਰਸ਼ਾਸਨ ਜਾਂ ਸਾਡਾ ਡਿਪਾਰਟਮੈਂਟ ਡੀਕ ਰਿਹਾ ਵੀ ਇਕੱਲਾ ਇਕੱਲਾ ਕਦੋਂ ਮਰੇ, ਕਦੋਂ ਟੰਗਿਆ ਜਾਵੇ ਇਹ, ਕਦੋਂ ਅਸੀਂ ਹਰਕਤ ਦੇ ਵਿੱਚ ਆਈਏ। ਇੱਕ ਵਾਰੀ ਪਹਿਲਾਂ ਸਾਡੇ ਛੋਟੇ ਭਾਈ ਨੇ ਕਰਨ ਦੀ ਕੋਸ਼ਿਸ਼ ਕਰੀ ਹੈ, ਚਲੋ ਪ੍ਰਮਾਤਮਾ ਦੀ ਮਿਹਰ ਰਹੀ ਵੀ ਰਸੀਦ ਟੁੱਟ ਗਈ ਅਤੇ ਬਚ ਗਿਆ, ਖੜਕਾ ਹੋਇਆ ਅਤੇ ਬਾਹਰ ਖੜ੍ਹੇ ਅਸੀਂ ਧੁੱਪ ਸੇਕਦੇ ਸੀਗੇ ਅਤੇ ਅਸੀਂ ਆ ਕੇ ਚੱਕ ਲਿਆ। ਤੁਸੀਂ ਆਹ ਡਰਾਮੇ ਦਾ ਹੱਲ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ ਜੈਨ ਸਾਹਿਬ, ਤੁਹਾਡੇ ਸਾਹਮਣੇ ਹੈ ਇਹ ਗੱਲਬਾਤ, ਅਤੇ ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ। ਅਸੀਂ ਹਰ ਇੱਕ ਕੋਲੇ ਗੁਹਾਰ ਲਾਈ ਹੈਗੀ, ਅਸੀਂ ਹਰ ਇੱਕ ਦੇ ਕੋਲੇ ਦੁੱਖੜੇ ਰੋਏ ਨੇ ਵੀ ਅਸੀਂ ਮਰ ਰਹੇ ਹਾਂ, 34 ਮਿੰਟ ਤੋਂ ਸਾਨੂੰ ਸੈਲਰੀ ਨਹੀਂ ਪਈ। ਇਹਦੀ ਕਿਸਮਤ ਲਾ ਲਓ ਰੱਸੀ ਟੁੱਟ ਗਈ, ਉਸ ਟਾਈਮ ਬਚ ਗਿਆ ਜੀ। ਉਸ ਤੋਂ ਲੋਕਾਂ ਨੇ ਮਜ਼ਾਕ ਉਡਾਇਆ ਵੀ ਇਹ ਤਾਂ ਡਰਾਮੇ ਕਰਦੇ ਨੇ, 3 ਸਾਲ ਸਾਨੂੰ ਸਰਕਾਰਾਂ ਨੇ ਬੇਵਕੂਫ ਬਣਾਇਆ ਜੀ। ਅਸੀਂ ਕੋਸ਼ਿਸ਼ ਕੀਤੀ, 1.5-2 ਸਾਲ ਜਾਂਦੇ ਰਹੇ, ਚੰਨੀ ਸਾਹਿਬ ਕੋਲੇ ਵੀ ਗਏ, ਮਨਪ੍ਰੀਤ ਕੋਲੇ ਵੀ ਗਏ, ਬੀਬੀ ਭੱਠਲ ਕੋਲੇ ਵੀ ਗਏ, ਸਾਨੂੰ ਸਾਹਿਬ ਨੇ ਕਿਸੇ ਨੇ ਕੋਈ ਰਾਹ ਨਹੀਂ ਦਿੱਤਾ ਜੀ। ਐਂਡ ਦੇ ਵਿੱਚ ਆ ਕੇ ਕੱਲ੍ਹ ਨੂੰ ਇੱਥੇ ਫਾਇਲ ਤੁਹਾਡੀ ਆ ਗਈ, ਅੱਜ ਇੱਥੇ ਆ ਗਈ, ਸਾਡੇ ਬੱਚੇ ਇੱਥੋਂ ਸ਼ਿਫਟ ਕਰਤੇ ਇਹਨਾਂ ਨੇ ਜੀ, ਅਤੇ ਸਾਨੂੰ ਕਹਿੰਦੇ ਵੀ ਤੁਹਾਨੂੰ ਸ਼ਿਫਟ ਕਰਾਂਗੇ, ਸਾਨੂੰ ਸ਼ਿਫਟ ਵੀ ਨਹੀਂ ਕੀਤਾ, ਫਿਰ ਸਾਨੂੰ ਕਹਿੰਦੇ ਥੋੜ੍ਹਾ ਕਾਲਜ ਚਲਾਵਾਂਗੇ ਜੀ, ਸਾਨੂੰ ਇੱਦਾਂ ਹੀ ਬੇਵਕੂਫ ਬਣਾਉਂਦੇ ਰਹੇ ਜੀ। ਐਂਡ ਦੇ ਵਿੱਚ ਸਾਡਾ ਛੋਟਾ ਭਰਾ ਸਾਡੇ ਤੋਂ ਵਿਛੜ ਗਿਆ ਜੀ, ਅਸੀਂ ਇਹਦੇ ਬਾਰੇ ਹੋਰ ਤੁਹਾਨੂੰ ਕੀ ਕਹੀਏ ਜੀ, ਵੀ ਸਰਕਾਰ ਨੇ ਜਿੰਨਾ ਕੁ ਸਾਡੇ ਤੋਂ ਸਾਨੂੰ ਬੇਵਕੂਫ ਬਣਾਉਣਾ ਚਾਹਿਆ ਉਹਨਾਂ ਬਣਾਇਆ ਜੀ।